तो ये साथ था कि 2 मिनट के लिए पंखा चला देते ताकि इसका दिमाग अच्छे से साफ हो जाता। ਅੱਜ ਦੀ ਆਪਾਂ ਵੀਡੀਓ ਜਿਹੜੀ ਲੈ ਕੇ ਹਾਜ਼ਰ ਹੋ ਗਏ ਤੁਹਾਡੇ ਲਈ, ਉਹਦੇ ਵਿੱਚ ਆਪਾਂ ਦੇਖਾਂਗੇ ਕਿ ਪਾਕਿਸਤਾਨ ਤੋਂ ਕੁਝ ਮੌਲਵੀ ਸਾਹਿਬਾਨ ਨੇ ਜਿਨ੍ਹਾਂ ਦੀਆਂ ਕੁਝ ਫਨੀ ਮੂਮੈਂਟਸ ਨੇ, ਠੀਕ ਹੈ, ਫਨੀ ਮੂਮੈਂਟਸ ਨੇ, ਯਾਦ ਰੱਖਿਓ। ਜਿਹੜੇ ਲੋਕ ਇਹਨਾਂ ਮੌਲਵੀਜ਼ ਨੂੰ ਫੋਲੋ ਕਰਦੇ ਆ ਉਹ ਕੋਈ ਵੀ ਓਫੈਂਡ ਨਾ ਹੋਇਓ, ਦਿਲ 'ਤੇ ਲੈਣ ਦੀ ਗੱਲ ਨਹੀਂ, ਕਿਉਂਕਿ ਬਿਕੋਜ਼ ਇਹ ਫਨੀ ਮੂਮੈਂਟਸ ਹੈ। ਫਨੀ ਮੂਮੈਂਟਸ ਕਿਸੇ ਦੀ ਵੀ ਲਾਈਫ ਵਿੱਚ ਹੋ ਸਕਦੀਆਂ, ਕੋਈ ਵੀ ਸਿਆਣਾ ਬਿਆਣਾ ਬੰਦਾ, ਕੋਈ ਪ੍ਰੀਚਰ ਹੈ, ਕੁਛ ਵੀ ਹੈ, ਕੁਛ ਵੀ ਹੋ ਸਕਦਾ। ਬਟ ਅੱਗੇ ਵੀਡੀਓ ਦੇ ਵਿੱਚ ਦੇਖਦੇ ਹਾਂ ਕੀ ਹੈ, ਜਿੱਥੇ ਆਪਾਂ ਨੂੰ ਜੇਕਰ ਕੋਈ ਗਲਤ ਲੱਗਾ ਤਾਂ ਆਪਾਂ ਉਹਨੂੰ ਗਲਤ ਕਹਾਂਗੇ, ਜੇ ਸਹੀ ਲੱਗਾ ਤਾਂ ਸਹੀ ਕਹਾਂਗੇ। ਠੀਕ ਹੈ, ਵੀਡੀਓ ਕਰਾਂਗੇ ਸ਼ੁਰੂ ਜਲਦੀ ਤੋਂ ਜਲਦੀ। ਚੈਨਲ ਆਪਣਾ ਕਰ ਲਓ ਸਬਸਕ੍ਰਾਈਬ, ਪੰਜਾਬੀ ਰੀਲ ਟੀਵੀ। ਵੀਡੀਓ ਕਰਦੇ ਹਾਂ ਸ਼ੁਰੂਆਤ। ਅਸਲਾਮ ਵਾਲੇਕਮ ਦੋਸਤੋ, ਅੱਜ ਹਮ ਆਪਕੋ ਦਿਖਾਏਂਗੇ ਜੋਸ਼ ਮੇ ਭਰਪੂਰ ਮੌਲਾਨਾ ਹਜ਼ਰਤ ਕੀ 10 ਵੀਡੀਓਜ਼। दोस्तों, आपको ऐसी वीडियोस दिखाने का हमारा हरगिज मकसद इनकी इंसल्ट करना नहीं होता। आप खाम खाम गुस्सा करते हैं, हम तो बस आपके सामने ऐसी चीजें लेकर आते हैं, लेकिन आपके इनके बारे में क्या राय होती है, फैसला आप किया करें कमेंट सेक्शन में आकर। नंबर 1, अब इस मौलाना साहब ने जैसे बेतुके जोश में आकर माइक फेंका है, मेरे ख्याल से 2-3 लोगों के तो सर जरूर फटे होंगे। यार एक मिनट, ਇਹ ਮਤਲਬ ਜਿੱਦਾਂ ਕੋਈ ਗੱਲ ਕਰ ਰਹੀ ਹੈ ਤਾਂ ਆਈ ਥਿੰਕ ਉਹਦੇ ਬਿਆਨਬਾਜ਼ੀ 'ਚ ਜ਼ਿਆਦਾ ਜੋਸ਼ ਆ ਗਿਆ, ਜ਼ਿਆਦਾ ਜੋਸ਼ ਆ ਗਿਆ, ਬਾਕੀਆਂ ਨੂੰ ਕੰਟਰੋਲ ਨਹੀਂ ਹੋ ਪਾਇਆ। ਹਾਂ, ਬਾਕੀਆਂ ਨੂੰ ਹੀ ਆਇਆ ਹੋਇਆ, ਪਰ ਉਹ ਮਾਈਕ ਨਾਲ 2-3 ਸ਼ਰਤਾਂ ਪਾਟੇ ਹੀ ਹੋਣੇ ਆ। नंबर 2, इस मौलाना साहब के चाहने वालों का कहना है कि ये जनाब तकरीर के दौरान अक्सर ऐसे वजद में आते रहते हैं। अब आप इसके बारे में क्या कहते हैं कि ये वजद है या मिर्गी की बीमारी है या ड्रामा, कमेंट में जरूर बताएं। ऐसे जिंदा जिनकी जड़ें जमीन पर मतलब वे ऑफ जड़ा वो है ना यार, एदे बारे आप की कह सकते हैं? कुछ नहीं, तुसी देखा होया, तुसी इन्हां नूं सुनिया, असीं इन्हां नूं सुनिया नहीं, कुछ भी नहीं कह सकते असीं, है ना। चलो स्किप करते हैं इस चीज नूं, अगे देखते हैं। नंबर 3, दोस्तों आपने सैफी महफिलें तो देखी होंगी, लेकिन ये महफिल तो एकदम मुनफरिद है, यहाँ तो सभी दीवाने हैं एक से बढ़कर एक। अब इस शुदाई को देखें जिसने इस बेचारे की नई कमीज का बेड़ा गर्क कर दिया है। उधर भी लड़ाई हुई है, उधर भी ठीक है जोश है, बट वह बेचारे ने की बिगाड़िया सी, वो अपना सामने देख रहा है, पिछों पड़ के उहदी शर्ट ही फाड़ती। उधर भी यार दुनिया च बहुत कुछ है यार, मतलब आपां उधर भी लड़ी जांदे, पिछे भी उधर भी। हाँ उधर भी है, मतलब उदां नहीं कहना कि इत्थे कल्ला मौलवी नहीं, पूरी जिन्नी भी ऑडियंस, मतलब कि जिन्ने भी लोग सुनना आउंदे तकरीर, वो सारे बैठे है। हाँ, दुनिया बहुत वड्डी है, बहुत इंटरेस्टिंग है यार दुनिया। टोन बड़ी कह रहा है, मजाक हो रहा है, एक सेकंड यार मजाक हो रहा है। और अभी तो रुको, क्लाइमेक्स अभी बाकी है। नंबर 4, ऐसा जोश तो शायद आप पहली बार देख रहे होंगे, ये मौलाना साहब तो जोश में आकर पंखे के साथ ही लटक जाते हैं। पंखे के साथ? ये था कि 2 मिनट के लिए पंखा चला देते ताकि इसका दिमाग अच्छे से साफ हो जाता। एक मिनट, एक इदा की तकरीर है बई, सॉरी यार जेकर कोई जना हर्ट हो जाए इन्हों सुनता होगा, वैसे पहचानता नहीं रही कौन कोई है, बट फिर भी यार मतलब इदा का कि
ਪਤਾ ਨਹੀਂ ਮੈਂ ਆਪਾਂ ਨੂੰ ਕੀ ਪਤਾ ਕਿਹੜੀ ਗੱਲ ਕੀਤੀ ਕਿਤੋਂ ਦੀ ਨਹੀਂ ਗੱਲ ਜਿਹੜੀ ਮਿਲਜੂ ਵੀ ਇਹੋ ਜਿਹੀ ਗੱਲ ਐਡੀ ਇਮੋਸ਼ਨ ਤਾਂ ਨਹੀਂ ਤਕੜੇ ਹੋਣੇ ਵੀ ਜਿਹੜੇ ਪੱਖੇ 'ਤੇ ਚੜ ਜੇ ਗਈ ਅਬ ਹਰ ਧਰਮ 'ਚ ਨਾ ਇੱਦਾਂ ਦੇ ਫੇਕ ਬੰਦੇ ਹੁੰਦੇ ਆ ਠੀਕ ਹੈ ਜਿਹੜੇ ਪਖੰਡਵਾਦ ਅਤੇ ਵਹਿਮ ਭਰਮ ਬਹੁਤ ਫੈਲਾਉਂਦੇ ਆ ਆਪਦੀ ਦੁਨੀਆਂ ਪਿੱਛੇ ਲਾਉਣ ਨੂੰ ਕਿਆ ਬਾਤ ਸਿਰਾ ਹੀ ਲਾਇਆ ਪਿਆ ਯਾਰ ਹੈ ਛਾਲ ਮਾਰ ਕੇ ਪੱਖੇ 'ਤੇ ਚੜ ਗਿਆ ਸਿੱਧਾ नंबर पांच अब ये देखें यह है दोस्तों 2021 का अपने वीर साहब को मिलने का एक नया स्टाइल दोस्तों हकीकत में तो ये एक नए अंदाज की ड्रामे गिरी है अल्लाह इसे ड्रामे गिरों से लोगों को बचाए हद हो गई है यार और जिवें दो दोस्त नहीं मिलते होंगे एक दूजे कई बार वक्रे वक्रे हाथ हैंडशेक करते स्टाइल नाल उदा कहें भी दो जड़े मौलाना है आपस इदा मिलते हैं जहाँ लोग मतलब कि मौलाना लोग मिलने आते तो इदा मिलते अच्छा पता लग गया तो मैं ग्राइंडर आई जाते हैं मिलने वास्ते कल मैं भी किसी गुरुद्वारा साहब के ग्रंथी को मिलने जाना कराटे करते जुडो करके ये मौलाना साहब मस्जिद में बयान कर रहे हैं लेकिन मस्जिद में बैठने वाले लोगों की तवज्जो इसकी तकरीर की तरफ नहीं बल्कि इसके बेतुके जोश की तरफ है और मौलाना साहब तो जोश में आकर कुर्सी का ही सर ले जाते हैं नंबर सात ये खतीब साहब तो तकरीर के दौरान अपनी कमीज ही उतार देते हैं है? है? नंबर आठ नंबर नौ दोस्तों ये कहने को तो इनकी एक जिक्र की महफिल है लेकिन लग तो ऐसे रहा है जैसे पागलों का टोला है नंबर दस अब इनको देखें दोस्तों इनका लिबास ही मौलाना वाला है वरना अंदर से ये पूरे भट हैं नदी हक्का बक्का ए इश्क नबी खाली चिल्ली चिल्ला है ये हस्ता जिसने रजा को छोड़ा कहीं का नहीं जहां हुआ था वहीं का नहीं ਨਹੀਂ ਐਂਡ ਵਾਲਾ ਤਾਂ ਚਲੋ ਜ਼ਿਆਦਾ ਖਾਸ ਉਹ ਨਹੀਂ ਸੀਗਾ ਪਰ ਫਨੀ ਸੀਗਾ ਕਿਉਂਕਿ ਕਿਸੇ ਦਾ ਤਰੀਕਾ ਹੁੰਦਾ ਇੱਦਾਂ ਗੱਲ ਕਰਨ ਦਾ ਹਨਾ ਉਹ ਆਡੀਅੰਸ ਨੂੰ ਮਤਲਬ ਇੰਗੇਜ ਕਰਨ ਦੀ ਕੋਸ਼ਿਸ਼ ਕਰ ਰਹੇ ਆ ਧਿਆਨ ਆਪਦੇ ਵੱਲ ਖਿੱਚਣ ਦੀ ਕਿ ਇੱਦਾਂ ਗੱਲ ਕਰਦੇ ਨਹੀਂ ਫਨੀ ਤਰੀਕੇ ਨਾਲ ਹੈ ਹਾਂ ਇਹ ਤਾਂ ਜਾਇਜ਼ ਹੈ ਚੀਜ਼ਾਂ ਠੀਕ ਹੈ ਪਰ ਜਿਹੜਾ ਪਖੰਡਵਾਦ ਆ ਨਾ ਉਹ ਜਾਇਜ਼ ਨਹੀਂ ਗਾ ਪੱਖੇ 'ਤੇ ਚੜ੍ਹਨਾ ਤਕਰੀਰ ਕਰਦੇ ਹੋਏ ਉਹ ਕੀ ਸੀਗਾ ਯਾਰ ਇੱਕ ਪੱਖੇ ਵਾਲਾ ਸੀ ਇੱਕ ਹੋਰ ਸੀਗਾ ਜਿਹੜਾ ਲਾਸਟ ਪਤਾ ਨਹੀਂ ਕਿਹੜਾ ਸੀ ਕੁਰਸੀ ਤੋੜਦੀ ਜਿੰਨੇ ਇੱਕ ਇੱਕ ਨੂੰ ਪਹਿਲਾਂ ਮਾਈਕ ਹੀ ਮਾਰਿਆ ਚੱਕ ਕੇ ਭਰਾਵਾ ਕਿਸੇ ਦਾ ਸਿਰ ਸੁਰ ਪਾੜ ਜੋ ਕੀ ਫਾਇਦਾ ਦੱਸ ਹੈ ਇਹੋ ਜਿਹੀ ਤਕਰੀਰ ਦਾ ਕੀ ਫਾਇਦਾ ਜਦੋਂ ਕਿਸੇ ਦਾ ਸਿਰ ਪਾੜ ਜੇ ਤਕਰੀਰ ਲੋਕ ਸੁਣਨ ਆਉਂਦੇ ਆਪਦੇ ਚੰਗੇ ਲਈ ਕਿ ਸਾਡਾ ਭਵਿੱਖ ਉੱਜਲ ਹੋਵੇ ਤੁਸੀਂ ਉਹਨਾਂ ਦਾ ਭਵਿੱਖ ਕਿੱਦਾਂ ਦਾ ਕਰ ਰਹੇ ਹੋ ਸੋ ਇਹ ਇਕੱਲੇ ਮੌਲਵੀ ਨਹੀਂ ਇਹ ਸਭ ਧਰਮਾਂ 'ਚ ਇੱਦਾਂ ਦੇ ਨਮੂਨੇ ਜਿਹੜੇ ਹੁੰਦੇ ਆ ਹੈ ਨਾ ਸਭ ਧਰਮਾਂ 'ਚ ਹੁੰਦੇ ਆ ਸੋ ਬਾਕੀ ਵੀਡੀਓ ਮਜ਼ੇਦਾਰ ਸੀਗੀ ਯਾਰ ਵਧੀਆ ਸੀਗੀ ਫਨੀ ਸੀਗੀ ਪਰ ਮੇਰੇ ਖਿਆਲ ਲੋਕਾਂ ਨੂੰ ਵੀ ਸੋਚਣਾ ਚਾਹੀਦਾ ਕਿ ਇੱਦਾਂ ਦਿਆਂ ਨੂੰ ਨਾ ਸੁਣੋ ਹੈ ਨਾ ਜੇ ਆਪਦਾ ਟਾਈਮ ਕੱਢ ਕੇ ਸੁਣਨ ਜਾਂਦੇ ਹੋ ਤਾਂ ਕਿਸੇ ਚੰਗੇ ਬੰਦੇ ਨੂੰ ਬੁਲਾਓ ਇੰਨੇ ਵਧੀਆ ਮੌਲਾਨਾ ਤੁਹਾਡੇ ਹੋਰ ਹੈਗੇ ਆ ਨਾਸਰ ਮਦਨੀ ਹੋ ਗਏ ਠੀਕ ਹੈ ਮੇਰੇ ਮਨ 'ਚ ਵੀ ਹੋਇਆ ਹੈ ਇੱਕ ਦੂਜੇ ਮੌਲਾਨਾ ਸੀਗੇ ਨਾਮ ਨਹੀਂ ਤਾਰਿਕ ਜਮੀਲ ਸਾਹਿਬ ਹੋ ਗਏ ਅਤੇ ਦੋ ਹੀ ਪਤਾ ਮੁਫਤੀ ਇੱਕ ਮੁਫਤੀ ਹੈਗੇ ਨੇ ਨਾਮ ਮੈਨੂੰ ਪੂਰਾ ਨਹੀਂ ਹੈ ਮੁਫਤੀ ਤਾਰੀਕ ਸ਼ਾਇਦ ਉਹਨਾਂ ਦਾ ਨਾਮ ਹੈ ਨਾ ਉਹ ਹੈਗੇ ਮਤਲਬ ਜੈਨੂਅਨ ਜਿਹੜੇ ਪ੍ਰੋਫੈਸ਼ਨਲੀ ਯਾਰ ਜਿਹੜੇ ਇੱਕ ਮੈਚਿਓਰ ਬੰਦੇ ਆ ਉਹਨਾਂ ਨੂੰ ਉਹਨਾਂ ਦੀ ਤਕਰੀਰ ਸੁਣੋ ਹੈ ਨਾ ਇੱਦਾਂ ਜਿਹੜਾ ਬੰਦਾ ਆਪਦੇ ਨਹੀਂ ਕੰਟਰੋਲ ਕਰ ਪਾਉਂਦਾ ਉਹ ਦੂਜਿਆਂ ਨੂੰ ਕੰਟਰੋਲ ਕਰਨਾ ਕੀ ਸਿਖਾਊਗਾ ਕਿਉਂਕਿ ਧਰਮ ਦਾ ਮਤਲਬ ਤਾਂ ਇਹੀ ਹੁੰਦਾ ਨਾ ਕਿ ਕੰਟਰੋਲ ਮਾਇੰਡ ਪਾਵਰ
ਜੇਕਰ ਗੱਲ ਕਰੋ ਤਾਂ ਉਹ ਜਿਹੜੇ ਖੁਦ ਨਹੀਂ ਕੰਟਰੋਲ ਕਰ ਪਾ ਰਹੇ, ਮਾਈਕ ਚੱਕ ਚੱਕ ਕੇ ਸਿੱਟ ਹੀ ਜਾਂਦੇ ਜੋਸ਼ 'ਚ, ਉਹ ਇੱਦਾਂ ਨਹੀਂ ਗੱਲ, ਲੀਡਰਸ਼ਿਪ ਇੱਦਾਂ ਨਹੀਂ ਹੁੰਦੀ। ਸੋ ਠੀਕ ਸਰ, ਮੈਂ ਇਕੱਲਾ ਹੀ ਬੋਲੀ ਜਾਂਦਾ, ਤੁਸੀਂ ਬੋਲ ਲਿਆ ਫਿਰ ਕਹੋਗੇ ਮੈਨੂੰ ਬੋਲ ਨਹੀਂ ਦਿੱਤਾ। ਮੈਂ ਹੁਣ ਕੀ ਬੋਲਾਂ, ਮੈਂ ਕਿਹਾ ਹੁਣ ਨਾ ਵੀਡੀਓ ਇਹ ਹੋ ਗਈ, ਮੈਨੂੰ ਗਾਲਾਂ ਕੱਢਣ ਲੱਗ ਜਾਣਗੇ ਕਮੈਂਟ 'ਚ। ਨਹੀਂ ਨਹੀਂ, ਉਹ ਸਾਰੇ ਸਿਆਣੀ ਆ, ਆਪਣੀ ਆਡੀਅੰਸ ਸਾਰੀ ਸਿਆਣੀ ਆ, ਉਹਨਾਂ ਨੂੰ ਸਭ ਨੂੰ ਪਤਾ ਕਿ ਇਹ ਪਖੰਡ ਆ, ਇਹ ਵਹਿਮ ਭਰਮ ਹੈ। ਕੀ ਪਤਾ ਇਹਨਾਂ ਨੂੰ ਮੰਨਦੇ ਹੋਣ, ਨਹੀਂ ਨਹੀਂ ਪਤਾ ਨਾ ਮਤਲਬ। ਹਾਂ, ਉਹ ਲੋਕਲ ਏਰੀਏ 'ਚ ਹੋ ਸਕਦੇ ਆ ਹੋਣ, ਪਰ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਉਹ ਚੀਜ਼ ਪਤਾ ਹੋਊਗੀ ਜਿਹੜੇ ਉੱਥੇ ਬੈਠੇ ਆ। ਆਪਾਂ ਤਾਂ ਮਤਲਬ ਕਲਿਪਸ ਵੇਖੀਆਂ ਦੋ ਹਨਾ, ਬਾਕੀ ਮਤਲਬ ਇਹ ਕੀ ਕਰਦੇ ਆ, ਬਾਕੀ ਮਤਲਬ ਜਿਹੜਾ ਇੱਕ ਘੰਟੇ ਦਾ, ਡੇਢ ਡੇਢ ਘੰਟੇ ਦਾ ਜਿਹੜਾ ਆਪਣਾ ਇਹਨਾਂ ਦਾ ਸੈਸ਼ਨ ਚੱਲਦਾ ਹਨਾ, ਤੇ ਉਹ ਪਤਾ ਨਹੀਂ ਆਪਾਂ ਨੂੰ। ਗੁੱਡ ਪੁਆਇੰਟ, ਗੁੱਡ ਪੁਆਇੰਟ। ਵੀ ਉਹਦੇ ਵਿੱਚ ਜੇ ਮੰਨ ਲਓ 2 ਮਿੰਟ ਉਹ ਹੱਸਦੇ ਇੱਦਾਂ ਕਰਦੇ ਆ, ਬਾਕੀ ਤਾਂ ਕਹਿੰਦੇ ਹਾਂ ਕੀ ਪਤਾ ਵਧੀਆ ਕਰਦੇ ਆ। ਬਹੁਤ ਸਹੀ ਪੁਆਇੰਟ ਚੱਕਿਆ ਇਹਨਾਂ ਨੇ। ਇਹਨਾਂ ਦੇ ਕਹਿਣ ਦਾ ਮਤਲਬ ਹੈ ਕਿ ਜੇਕਰ 1 ਘੰਟੇ ਦੀ ਕੋਈ ਜਾਂ 2 ਘੰਟੇ ਦੀ ਕੋਈ ਵੀਡੀਓ ਹੈ, ਤਾਂ ਉਹਦੇ 'ਚ ਆਪਾਂ ਸਿਰਫ 2 ਸਕਿੰਟ, 10 ਸਕਿੰਟ, 15 ਸਕਿੰਟ ਦੀ ਇੱਕ ਕਲਿੱਪ ਹੋਏਗੀ, ਆਪਾਂ ਉਹ ਵੇਖ ਕੇ ਜੱਜ ਨਹੀਂ ਕਰ ਸਕਦੇ ਕਿਸੇ ਨੂੰ। ਸਹੀ ਹੈ, ਗੁੱਡ ਪੁਆਇੰਟ। ਤਾਂ ਹੀ ਮੈਂ ਬੋਲਦੀ ਨਹੀਂ ਪੀਣਾ ਹਾਂ ਇਸ ਕਰਕੇ। ਨਾਈਸ, ਤਾਂ ਹੀ ਮੈਂ ਇਹਨਾਂ ਨਾਲ ਬਿਠਾਉਣਾ ਸ਼ੁਰੂ ਕੀਤਾ, ਕਈ ਵਾਰੀ ਮੇਰੇ ਤੋਂ ਕੋਈ ਗਲਤੀ ਹੋ ਜਾਂਦੀ ਪਰ ਇਹ ਫੜ ਲੈਂਦੇ ਫਿਰ। ਠੀਕ ਹੈ, ਸੋ ਗਾਈਸ, ਇਹ ਸੀ ਗਾਇਜ਼ ਦੀ ਵੀਡੀਓ, ਮਿਲਦੇ ਤੁਹਾਨੂੰ ਕਿਸੇ ਹੋਰ ਵੀਡੀਓ 'ਚ, ਤਦ ਤੱਕ ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ। ਓਹੋ, ਇਹ ਬੰਦ ਕਰਤਾ ਮੈਂ ਹੁਣ ਚੱਕੀ ਰੱਖੂ।